ਤੇ ਸਾਡੇ ਵਿੱਚ ਆਪਾਂ ਬਹੁਤ ਲੱਕੀ ਆ ਕਿ ਸਾਡੇ ਵਿੱਚ ਇੱਕ ਬਹੁਤ ਮਹਾਨ ਪੰਜਾਬੀ ਸਿੰਗਰ ਨਾਲ ਬੈਠੇ ਨੇ ਵੱਡੇ ਪੰਜਾਬੀ ਸਿੰਗਰ ਨਾਲ ਬੈਠੇ ਨੇ ਤੇ ਸਾਨੂੰ ਮੌਕਾ ਮਿਲ ਰਿਹਾ ਉਹਨਾਂ ਦੀਆਂ ਉਹਨਾਂ ਦੇ ਵੱਲੋਂ ਦੋ ਲਾਈਨਾਂ ਸੁਣਨ ਦਾ ਤੇ ਮੈਂ ਇਨਵਾਈਟ ਕਰਨਾ ਚਾਹਾਂਗਾ ਤੁਹਾਡੇ ਸਾਰਿਆਂ ਦੀ ਵਧੀਆ ਜਿਹੇ ਅਪਲੌਜ਼ ਦੇ ਨਾਲ ਅਮਰਿੰਦਰ ਬੋਬੀ ਸਰ ਨੂੰ ਕਿ ਪਲੀਜ਼ ਦੋ ਲਾਈਨਾਂ ਸਰ ਆ ਕੇ ਪੇਸ਼ ਕਰਨ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਮੇਰੇ ਵੱਲੋਂ। ਮੈਨੂੰ ਬੜਾ ਅੱਛਾ ਲੱਗਿਆ ਕਸਮ ਤੇ, ਮੈਂ ਮੇਰੀ ਪੂਰੀ ਥਕਾਵਟ ਲੈ ਗਈ ਸਾਰਿਆਂ ਨੂੰ ਦੇਖ ਕੇ, ਤੁਹਾਡੀ ਡਰੈਸਿਸ ਦੇਖ ਕੇ, ਤੁਹਾਡਾ ਅੰਦਾਜ਼ ਦੇਖ ਕੇ। ਸੋ ਗੱਲ ਬਸ ਉੱਥੇ ਹੀ ਮੁੱਕਣੀ ਕਿ ਪੰਜਾਬ ਦਾ ਕਲਚਰ ਜਿਹੜਾ ਹੈ ਉਹ ਬਰਕਰਾਰ ਚੱਲਦਾ ਰਹਿਣਾ ਚਾਹੀਦਾ। ਜ਼ਰੂਰ ਪਟਿਆਲੇ ਦੀ ਮਸ਼ਹੂਰ ਪਰਾਂਦੀ ਓਏ ਅੰਮ੍ਰਿਤਸਰ ਦਾ ਕੋਕਾ ਨੀ, ਘੈਂਟ ਬੜੀ ਮੁਕਸਰ ਦੀ ਜੁੱਤੀ ਓਏ ਲੁਧਿਆਣੇ ਦਾ ਗੋਟਾ ਨੀ, ਲਾਏ ਕੁਦਰਤਾਂ ਇੱਥੇ ਰੰਗ ਭਾਗ ਬੱਲੀਏ, ਦੁਨੀਆਂ ਤਾਂ ਸੋਹਣਾ ਨੀ ਪੰਜਾਬ ਬੱਲੀਏ ਓਏ ਸਾਡਾ, ਦੁਨੀਆਂ ਤਾਂ ਸੋਹਣਾ ਨੀ ਪੰਜਾਬ ਬੱਲੀਏ। ਲੈ ਕੇ ਜੰਮੀਆਂ ਅਣਖ ਦੀ ਗੁੜਤੀ, ਲੈ ਕੇ ਜੰਮੀਆਂ ਜੰਮੀਆਂ ਅਣਖ ਦੀ ਗੁੜਤੀ, ਹੋ ਭਰੀਆਂ ਹੁਸਨ ਦੀਆਂ ਮੱਟੀਆਂ ਮੱਟੀਆਂ, ਕਿਸੇ ਨਾਲ ਘੱਟ ਨਹੀਂ ਪੰਜਾਬਣ ਜੱਟੀਆਂ, ਕਿਸੇ ਨਾਲ ਘੱਟ ਨਹੀਂ ਪੰਜਾਬਣ ਜੱਟੀਆਂ। ਹੋ ਛੱਲਾ ਬੇਰੀ ਹੋ ਬੂਰੇ ਵੇ ਵਤਨ ਮਾਹੀ ਦਾ, ਦੂਰੇ ਵੇ ਜਾਣਾ ਪਹਿਲੇ ਪੂਰੇ ਵੇ ਗੱਲ ਸੁਣ ਛੱਲਿਆ, ਢੋਲਾ ਵੇ ਰੱਬ ਤੋਂ ਕਦਾਈ ਓ ਛੱਲਾ ਖੂਤੇ ਧਰੀਏ, ਛੱਲਾ ਖੂਤੇ ਧਰੀਏ, ਛੱਲਾ ਖੂਤੇ ਓ ਧਰੀਏ ਵੇ ਗੱਲਾਂ ਮੂੰਹ ਤੇ, ਕਰੀਏ ਵੇ ਸੱਚੇ ਰੱਬ ਤੋਂ ਡਰੀਏ ਵੇ ਗੱਲ ਸੁਣ ਛੱਲਿਆ, ਕਾਵਾਂ ਵੇ ਮਾਵਾਂ ਠੰਡੀਆਂ ਛਾਵਾਂ। ਕਿਆ ਬਾਤ। ਸੋ ਬਹੁਤ ਬਹੁਤ ਪਿਆਰ ਸਤਿਕਾਰ ਮੇਰਾ, ਤੁਸੀਂ ਗੀਤ ਸੁਣਿਆ ਹੋਣਾ। ਦੋ ਲਾਈਨਾਂ ਤੁਸੀਂ ਆਪਣੇ ਵਾਲੇ ਛੱਲੇ ਦੀਆਂ ਬੋਲੀ, ਸਾਰੇ ਦੀ ਫਰਮਾਇਸ਼ ਆ। ਬਹੁਤਿਆਂ ਦੀ ਝਾਕ ਵਿੱਚ ਕੱਲੇ ਤੋਂ ਵੀ ਜਾਏਗੀ, ਬਹੁਤਿਆਂ ਦੀ ਝਾਕ ਵਿੱਚ ਕੱਲੇ ਤੋਂ ਵੀ ਜਾਏਗੀ, ਮੁੰਦੀਆਂ ਵਟੋਨੀ ਹੈ ਤੂੰ ਛੱਲੇ ਤੋਂ ਵੀ ਜਾਏਗੀ, ਬਹੁਤਿਆਂ ਦੀ ਝਾਕ ਵਿੱਚ ਤੈਨੂੰ ਕੀ ਪਤਾ ਨੀ ਹੁੰਦਾ ਪਿਆਰ ਨੀ, ਹੋ ਤਾਂ ਤੇਰਾ ਦਿਲ ਦਿਲੋਂ ਡੋਲੇ ਬਾਰ ਬਾਰ ਨੀ, ਜਦੋਂ ਆ ਗਿਆ ਕਿਸੇ ਤੇ ਉਹ ਦਿਲ ਚੱਲੇ ਤੋਂ ਵੀ ਜਾਏਗੀ, ਮੁੰਦੀਆਂ ਵਟੋਨੀ ਹੈ ਤੂੰ ਛੱਲੇ ਤੋਂ ਵੀ ਜਾਏਗੀ, ਬਹੁਤਿਆਂ ਦੀ ਝਾਕ ਵਿੱਚ ਦਿਲ ਨਾਲ ਪਾਇਆ ਛੱਲਾ, ਉਹ ਕਦਰਾਂ ਵੀ ਜਾਣਦੇ ਛੱਲਾ। ਗੌਰਵ ਜੀ ਛੱਲਾ ਭਾਵੇਂ ਲੋਹੇ ਦਾ ਹੋਵੇ, ਭਾਵੇਂ ਪਿੱਤਲ ਦਾ ਹੋਵੇ, ਭਾਵੇਂ ਚਾਂਦੀ ਦਾ ਹੋਵੇ, ਛੱਲਾ ਦੇਣ ਵਾਲੀ ਦੀ ਨੀਅਤ ਚੰਗੀ ਚਾਹੀਦੀ ਹੈ। ਛੱਲਾ ਕਿਸ ਨੀਅਤ ਨਾਲ ਦਿੱਤਾ ਸਰ। ਉਹ ਦਿਲ ਨਾਲ ਪਾਇਆ ਛੱਲਾ, ਉਹ ਕਦਰਾਂ ਵੀ ਜਾਣਦੇ, ਸੱਚੀ ਜੀ ਦੀ ਲੱਗੀ ਉਹ ਨਜ਼ਰਾਂ ਪਛਾਣਦੇ, ਸੱਚੀ ਜੀ ਦੀ ਲੱਗੀ ਉਹ ਨਜ਼ਰਾਂ ਪਛਾਣਦੇ, ਸਿਰੋਂ ਲੈ ਗਈ ਜਦੋਂ ਚੁੰਨੀ, ਸਿਰੋਂ ਲੈ ਗਈ ਜਦੋਂ ਚੁੰਨੀ ਪਾਈ, ਫਿਰ ਪੱਲੇ ਤੋਂ ਵੀ ਜਾਏਗੀ, ਮੁੰਦੀਆਂ ਵਟੋਨੀ ਹੈ ਤੂੰ ਛੱਲੇ ਤੋਂ ਵੀ ਜਾਏਗੀ, ਬਹੁਤਿਆਂ ਦੀ ਝਾਕ ਵਿੱਚ, ਬਹੁਤਿਆਂ ਦੀ ਝਾਕ ਵਿੱਚ। ਸੋ ਮੇਰੇ ਤੁਹਾਨੂੰ ਪਤਾ ਹੀ ਹੋਣਾ, ਅਕਸਰ ਮੈਂ 16 ਸਾਲ ਬਾਈ ਗੁਰਦਾਸ ਮਾਨ ਜੀ ਦੇ ਨਾਲ ਐਜ਼ ਏ ਕੋ ਸਿੰਗਰ ਕੰਮ ਕਰਿਆ, ਬੈਕ 'ਤੇ ਖੜ੍ਹ ਕੇ ਉਹਨਾਂ ਦੇ ਗਾਉਂਦਾ ਹੁੰਦਾ ਸੀ। ਸੋ ਮੈਨੂੰ ਖੁਦ ਨਹੀਂ ਕਦੇ ਜ਼ਿੰਦਗੀ ਸੋਚਿਆ ਨਹੀਂ ਸੀ ਕਿ ਮੈਨੂੰ ਪਲੇਟਫਾਰਮ ਮਿਲੂਗਾ ਜਾਂ ਮੈਂ ਵੀ ਦੁਨੀਆ ਦੇ ਵਿੱਚ ਮੈਨੂੰ ਲੋਕ ਜਾਣਨਗੇ ਜਾਂ ਕਿਤੇ ਵੀ, ਪਰ ਉਹਨਾਂ ਦਾ ਬਹੁਤ ਵੱਡਾ ਆਸ਼ੀਰਵਾਦ ਆ ਮੇਰੇ 'ਤੇ ਬਾਈ ਗੁਰਦਾਸ ਮਾਨ ਜੀ ਦਾ। ਉਹਨਾਂ ਨੇ ਮੈਨੂੰ ਹਮੇਸ਼ਾ ਅੱਗੇ ਲਿਆ ਕੇ ਗਵਾਇਆ ਵੀ ਆ, ਹਰ ਸਟੇਜ 'ਤੇ ਬਾਹਰ ਦੇ ਮੁਲਕਾਂ ਦੇ ਵਿੱਚ ਵੀ ਮੈਂ ਉਹਨਾਂ ਦੇ ਨਾਲ ਪਰਫੋਰਮ ਕਰਿਆ, ਉਹਨਾਂ ਨੇ ਮੈਨੂੰ ਆਪਣੇ ਹਮੇਸ਼ਾ ਨਾਲ। ਮੈਨੂੰ ਕਿਸੇ ਬੰਦੇ ਨੇ ਸਵਾਲ ਕਰਤਾ, ਕਹਿੰਦਾ ਭਾਅ ਜੀ, ਕਹਿੰਦਾ ਤੁਸੀਂ ਕੀ ਫੀਲ ਕਰਦੇ ਹੋ, ਕਹਿੰਦਾ ਹੁਣ ਕਹਿੰਦਾ ਤੁਸੀਂ ਆਪ ਪ੍ਰੋਗਰਾਮ ਕਰ ਰਹੇ ਹੋ ਅਤੇ ਪਹਿਲਾਂ ਬਾਈ ਗੁਰਦਾਸ ਜੀ ਦੇ ਮਗਰ ਖੜ੍ਹੇ ਹੁੰਦੇ ਸੀ। ਮੈਂ ਕਿਹਾ ਮੈਂ ਜ਼ਿਆਦਾ ਉਹ ਚੰਗਾ ਲੱਗਦਾ ਸੀ ਮੈਨੂੰ ਜਦੋਂ ਦੇ ਮੈਂ ਪਿੱਛੇ ਖੜ੍ਹਾ ਹੁੰਦਾ ਸੀ, ਮੈਂ ਕਿਹਾ ਜਿੰਨਾ ਮਜ਼ਾ ਮੈਨੂੰ ਉਦੋਂ ਆਇਆ ਨਾ ਉਹ ਸ਼ਾਇਦ ਹੁਣ ਨਹੀਂ ਆ ਰਿਹਾ। ਹੁਣ ਵੀ ਉਹ ਸਾਰਾ ਕੁਝ ਦਿਖਾ ਤਾ, ਤੁਹਾਡੀ ਗਾਇਕੀ ਦੇ ਵਿੱਚੋਂ ਸਾਨੂੰ ਉਹਨਾਂ ਦੀ ਝਲਕ ਕਿਤੇ ਨਾ ਕਿਤੇ ਦੇਖਦੀ ਆ। ਉਹਨਾਂ ਦੀ ਸਾਰਾ ਕੁਝ ਮੈਂ ਮਿਤ ਕਿਰਪਾ ਗੁਰੂ ਗੁਰਦਾਸ ਜੀ ਦੀ, ਉਹ ਜ
ਜੀ ਨਾ ਚਰਨੀ ਲੱਗ ਕੁਝ ਸਿੱਖਿਆ ਕਹਿੰਦੇ ਗੁਰੂ ਬਿਨਾ ਗੱਲ ਬਣਦੀ ਨਹੀਂ ਓ ਇਹ ਅਕਲ ਵੀ ਦਿੱਤੀ ਗੁਰਦਾਸ ਜੀ ਦੀ ਗੁਰੂ ਵਰਗਾ ਕੋਈ ਵੀ ਨਹੀਂ ਬਣ ਸਕਦਾ ਗੱਲ ਇੰਨੀ ਸੌਖੀ ਨਹੀਂ ਓ ਗੱਲ ਬੜੀ ਖਾਸ ਜੀ ਦੀ ਉਹ ਤਾਂ ਨੱਚ ਕੇ ਯਾਰ ਮਨੋਮਦਾਈ ਉਹ ਬਾਬੇ ਬੁੱਲੇ ਦਾ ਰੂਪ ਅਵਤਾਰ ਹੈ ਹੈ ਜੀ ਤੇਰੀ ਡਫਲੀ ਸੋਹਣਿਆ ਵੇ ਦਿਲ ਵਿੱਚ ਵੱਜਦੀ ਦਿਲ ਵਿੱਚ ਇਹ ਗੀਤ ਮੈਂ ਉਹਨਾਂ ਨੂੰ ਪਤਾ ਨਹੀਂ ਮੇਰੇ ਤੋਂ ਕਿਵੇਂ ਲਿਖਿਆ ਗਿਆ ਕਿਵੇਂ ਮਾਲਕ ਨੇ ਮੈਨੂੰ ਲਿਖਵਾਇਆ ਇਹ ਗੀਤ ਮੈਂ ਆਪਣੀ ਐਲਬਮ ਦੇ ਵਿੱਚ ਰੱਬਾ ਐਲਬਮ ਦੇ ਵਿੱਚ ਆਇਆ ਸੀ ਸੋ ਮੈਂ ਉਹਨਾਂ ਨੂੰ ਇਹ ਗੀਤ ਉਹਨਾਂ ਦੇ ਚਰਨਾਂ 'ਚ ਰੱਖਿਆ ਸੀ ਉਹਨਾਂ ਨੇ ਬਹੁਤ ਪਸੰਦ ਕੀਤਾ ਗੀਤ ਮਾਨ ਸਾਹਿਬ ਨੇ ਔਰ ਵੈਸੇ ਵੀ ਲੋਕਾਂ ਨੇ ਵੀ ਬਹੁਤ ਪਸੰਦ ਕੀਤਾ ਜਿਹੜੇ ਜਿਹੜੇ ਉਹਨਾਂ ਦੇ ਨਾਲ ਜੁੜੇ ਹੋਏ ਨੇ ਇਸ ਚੀਜ਼ ਨਾਲ ਬਹੁਤ ਸੋ ਮੈਨੂੰ ਬੜਾ ਚੰਗਾ ਲੱਗਿਆ ਜੀ ਮੈਂ ਕਿਉਂਕਿ ਮੇਰਾ ਗਲਾ ਥੋੜ੍ਹਾ ਬੈਠੇ ਪਿਆ ਅਤੇ ਗੌਰਵ ਜੀ ਗੌਰਵ ਨਾਗਪਾਲ ਜੀ ਭਾਅ ਜੀ ਮੈਂ ਮਤਲਬ ਫਰਮਾਇਸ਼ ਆਈ ਹੈ ਹਾਂਜੀ ਇੱਕ ਕਹਿੰਦੇ ਦਿਲ ਦਾ ਮਾਮਲਾ ਅਤੇ ਇੱਕ ਇਸ਼ਕੇ ਦੀ ਮਾਰੀ ਵੀ ਮੈਂ ਝੱਲੀ ਹੋ ਗਈ ਹੋਏ ਹੋਏ ਫਰਮਾਇਸ਼ਾਂ ਬੜੇ ਉੱਚੇ ਉੱਚੇ ਸੁਰ ਦੀਆਂ ਕਰਦੇ ਹਰ ਸ਼ਖਸ ਕਾ ਜੀਨਾ ਯਾ ਜੀਵ ਹੋਤਾ ਹੈ ਔਰ ਜ਼ਿੰਦਗੀ ਮੌਤ ਕਾ ਰਿਸ਼ਤਾ ਕਰੀਬ ਹੋਤਾ ਹੈ ਕਹਾਂ ਮਿਲਤਾ ਹੈ ਮੁਹੱਬਤ ਮੇਂ ਸਕੂੰ ਯਾਰੋ ਯੇ ਤੋ ਆਪਣਾ ਆਪਣਾ ਨਸੀਬ ਹੋਤਾ ਹੈ ਜਿਸ ਗਲੀ ਸੇ ਗੁਜ਼ਰੋ ਬਾਖਬਰ ਗੁਜ਼ਰੋ ਕਿਉਂਕਿ ਆਪਣੀ ਗਲੀ ਮੇਂ ਕੁੱਤਾ ਵੀ ਚੀਜ਼ ਹੋਤਾ ਹੈ ਕਭੀ ਆਸ਼ਿਕੋ ਮੁਹੱਬਤ ਮੇਂ ਨਾ ਮਾਰੋ ਤਾਨੇ ਹਰ ਆਸ਼ਿਕ ਦਿਲ ਕਾ ਮਰੀਜ਼ ਹੋਤਾ ਹੈ ਐਸਾ ਕਿਉਂ ਹੋਤਾ ਹੈ ਕਿਉਂਕਿ ਦਿਲ ਦਾ ਹੈ ਦਿਲ ਦਾ ਮਾਮਲਾ ਹੈ ਕੁਛ ਤੇ ਕਰੋ ਸਜਨ ਤੋਬਾ ਖੁਦਾ ਦੇ ਵਾਸਤੇ ਕੁਛ ਤੇ ਡਰੋ ਸਜਨ ਦਿਲ ਦਾ ਮਾਮਲਾ ਹੈ ਮੇਰੀ ਇੱਕ ਗੱਲ ਜੇ ਮੰਨੋ ਦਿਲ ਦੇ ਨਾਲ ਦਿਲ ਨਾ ਲਾਣਾ ਦਿਲ ਨੂੰ ਐਦਾਂ ਪਛਤਾਉਣਾ ਦਿਲ ਨੂੰ ਐਦਾਂ ਸਮਝਾਉਣਾ ਇਸ਼ਕ ਅੰਨਿਆ ਕਰੇ ਸਜਾ ਖਿਆਂ ਨੂੰ ਇਹਦੇ ਨਾਲ ਦੀ ਕੋਈ ਨਾ ਮਰਜ਼ ਲੋਕੋ ਜੇਕਰ ਲਾ ਪਈਏ ਤੇ ਫਿਰ ਸਾਥ ਦਈਏ ਉਹ ਸਿਰਾਂ ਨਾਲ ਨਿਭਾਏ ਫਰਜ਼ ਲੋਕੋ ਜੇਕਰ ਕਿਤੇ ਲੱਗ ਵੀ ਜਾਵੇ ਸੱਜਣਾ ਦੀ ਗਲੀ ਨਾ ਜਾਣਾ ਨਹੀਂ ਤੇ ਪੈਸੀ ਪਛਤਾਉਣਾ ਸੱਜਣਾ ਦੀ ਗਲੀ ਦੇ ਲੜਕੇ ਤੇਰੇ ਨਾਲ ਖਾਰ ਖਾਣਗੇ ਤੈਨੂੰ ਲੈ ਜਾਣਗੇ ਫੜਕੇ ਤੇਰੇ ਤੇ ਵਾਰ ਕਰਨਗੇ ਲੜਕੀ ਦਾ ਪਿਓ ਬੁਲਵਾ ਕੇ ਐਸੀ ਫਿਰ ਮਾਰ ਕਰਨਗੇ ਐਸੀ ਫਿਰ ਮਾਰ ਕਰਨ ਉਹ ਕੁਛ ਤੇ ਡਰੋ ਸਜਾ ਦਿਲ ਕਿਉਂਕਿ ਦਿਲ ਦਾ ਮਾਮਲਾ ਹੈ ਇੱਕ ਪਰਦੇਸੀ ਮੇਰਾ ਦਿਲ ਲੈ ਗਿਆ ਜਾਤੇ ਜਾਤੇ ਮਿੱਠਾ ਮਿੱਠਾ ਗਮ ਦੇ ਗਿਆ ਕੌਣ ਪਰਦੇਸੀ ਤੇਰਾ ਦਿਲ ਲੈ ਗਿਆ ਮੋਟੀ ਮੋਟੀ ਅੱਖੀਓ ਮੈਂ ਆਂਸੂ ਦੇ ਗਿਆ ਇੱਕ ਪਰਦੇਸੀ ਮੇਰਾ ਦਿਲ ਲੈ ਗਿਆ ਰਾਤ ਰਹਿ ਗਏ ਉਹ ਨਾਲ ਖੇਸੀ ਲੈ ਗਿਆ ਸੋ ਬਹੁਤ ਬਹੁਤ ਪਿਆਰ ਸਤਿਕਾਰ ਇਸ਼ਕੇ ਦੀ ਮਾਰੀ ਨੀ ਮੈਂ ਚੱਲੀ ਹੋ ਗਈ ਇਸ਼ਕੇ ਦੀ ਮਾਰੀ ਫੇ ਮੈਂ ਚੱਲੀ ਹੋ ਗਈ ਐਸਾ ਸੀਨੇ ਨਾਲ ਲਾਇਆ ਕੇ ਤਸੱਲੀ ਹੋ ਗਈ ਇਸ਼ਕੇ ਦੀ ਮਾਰੀ ਫੇ ਮੈਂ ਚੱਲੀ ਹੋ ਗਈ ਇਸ਼ਕੇ ਦੀ ਮਾਰੀ ਫੇ ਮੈਂ ਚੱਲੀ ਹੋ ਗਈ ਸੋ ਮੈਂ ਗੌਰਵ ਜੀ ਲਈ ਇਹ ਕਹੂੰਗਾ ਕਿ ਗੌਰਵ ਜੀ ਆ ਜਾਓ ਤੁਸੀਂ ਮੈਡਮ ਤੁਸੀਂ ਵੀ ਆ ਜਾਓ ਇੱਕ ਵਾਰੀ ਹਾਜ਼ਰ ਹਾਂਜੀ ਜੀ ਪਲੀਜ਼ ਤੁਹਾਡੇ ਵਿੱਚ ਅੱਜ ਬਿਲਕੁਲ ਗੁਰਦਾਸ ਮਾਨ ਜੀ ਝਲਕ ਰਹੇ ਨੇ ਬਿਲਕੁਲ ਔਰ ਇਸ ਤੋਂ ਅੱਛਾ ਕੰਪਲੀਮੈਂਟ ਤੁਹਾਡੇ ਲਈ ਨਹੀਂ ਹੋ ਸਕਦਾ ਮੇਰੀ ਨਜ਼ਰ 'ਚ ਬਿਲਕੁਲ ਇਸ ਤਰ੍ਹਾਂ ਹੀ ਫੀਲ ਹੋ ਰਿਹਾ ਕਿ ਉਹੀ ਆਵਾਜ਼ ਉਹੀ ਸ਼ਖਸੀਅਤ ਬਿਲਕੁਲ ਐਜ਼ ਇਟ ਇਜ਼ ਮੈਨੂੰ ਲੱਗ ਰਹੇ ਨੇ ਕਿ ਗੁਰਦਾਸ ਮਾਨ ਜੀ ਖਰੇ ਐਂਡ ਹੀ ਇਜ਼ ਵਨ ਆਫ ਮਾਈ ਫੇਵਰੇਟ ਸਿੰਗਰ
Because of ਉਹਨਾਂ ਦੇ ਹਰ ਇੱਕ ਗਾਣੇ ਦਾ ਕੋਈ ਮਤਲਬ ਹੁੰਦਾ ਮੈਨੂੰ ਇਸ ਲਈ ਉਹ ਇਨਸਾਨ ਬਹੁਤ ਪਸੰਦ ਨੇ ਕਿ ਉਹਨਾਂ ਦਾ ਹਰ ਇੱਕ ਗਾਣੇ ਦਾ ਕੋਈ ਮਤਲਬ ਹੁੰਦਾ ਇਹ ਨਹੀਂ ਹੈ ਕਿ ਕੋਈ ਤੜਕ ਭੜਕ ਜਾਂ ਕੁਛ ਵੀ ਬਟ ਮੈਨੂੰ ਅੱਜ ਬਿਲਕੁਲ ਤੁਸੀਂ ਉਹਨਾਂ ਵਿੱਚ ਤੁਸੀਂ ਦਿਖੇ ਹੋ ਬਿਲਕੁਲ ਮੈਂ ਪਹਿਲੀ ਕਸਮ 'ਤੇ ਇਹ ਗੱਲ ਕਹੀ ਆ ਕਿ ਮੇਰੇ 'ਤੇ ਕਿਰਪਾ ਗੁਰੂ ਗੁਰਦਾਸ ਜੀ ਦੀ ਜਿਹਨਾਂ ਚਰਨੀ ਲੱਗ ਕੇ ਸਿੱਖਿਆ ਸੀ ਐਦਾਂ ਗੌਰਵ ਮੈਨੂੰ ਸਵਾਲ ਕਰਤਾ ਕਿਸੇ ਨੇ ਮੈਮ ਕਿ ਭਾਅ ਜੀ ਤੁਸੀਂ ਗੁਰਦਾਸ ਮਾਂ ਜੀ ਦੀ ਆਵਾਜ਼ ਕੱਢਦੇ ਹੋ ਮੈਂ ਕਿਹਾ ਨਾ ਕਹਿੰਦਾ ਜੀ ਫਿਰ ਮੈਂ ਕਢਵਾਉਂਦਾ ਆ ਕਹਿੰਦਾ ਜੀ ਕਢਵਾਉਂਦਾ ਗੱਲ ਸਮਝ ਨਹੀਂ ਆਈ ਮੈਂ ਕਿਹਾ ਚੌਥੀ ਕਲਾਸ ਦੇ ਵਿੱਚ ਪਹਿਲੀ ਵਾਰੀ ਉਹਨਾਂ ਦਾ ਗੀਤ ਗਾਇਆ ਸੀ ਉਦੋਂ ਮੇਰੇ ਪ੍ਰਿੰਸੀਪਲ ਮੈਡਮ ਨੇ ਕਸਮ 'ਤੇ ਮੈਂ ਉਹ ਗੱਲ ਕਦੇ ਭੁੱਲ ਨਹੀਂ ਸਕਦਾ ਮੈਨੂੰ ਕਹਿੰਦੇ ਬੇਟੇ ਤੂੰ ਵੀ ਇੱਕ ਦਿਨ ਕਹਿੰਦੇ ਉਹ ਗੁਰਦਾਸ ਜੀ ਵਾਂਗੂ ਗਾਇਆ ਕਰੇਗਾ ਪਰ ਕਦੇ ਬੰਦਾ ਸੋਚ ਨਹੀਂ ਸਕਦਾ ਉਹਨਾਂ ਚੀਜ਼ਾਂ ਨੂੰ ਉਹ ਬੰਦਾ ਫਿਰ ਉੱਥੇ ਜਿਹੜਾ ਕਹਿੰਦੇ ਮੈਂ ਤੁਹਾਨੂੰ ਇਹ ਪੁੱਛਿਆ ਕਿ ਤੁਸੀਂ ਗੁਰਦਾਸ ਮਾਨ ਜੀ ਦੀ ਆਵਾਜ਼ ਕੱਢਦੇ ਹੋ ਮੈਂ ਕਿਹਾ ਨਾ ਕਹਿੰਦਾ ਜੀ ਫਿਰ ਮੈਂ ਕਢਵਾਉਂਦਾ ਆ ਕਹਿੰਦਾ ਉਹ ਕਿਵੇਂ ਗੁਰਦਾਸਾਂ ਦੀ ਪਾਠਸ਼ਾਲਾ ਵਿੱਚ ਪੜ੍ਹ ਕੇ ਆਇਆ ਮੈਂ ਕਿਹਾ ਸੁਣ ਲਾ ਹੁਣ ਗੁਰਦਾਸਾਂ ਦੀ ਪਾਠਸ਼ਾਲਾ ਵਿੱਚ ਪੜ੍ਹ ਕੇ ਆਇਆ ਚਰਨਾਂ ਦੇ ਵਿੱਚ ਬਹਿ ਕੇ ਕੁਝ ਤਾਂ ਲੈ ਕੇ ਆਇਆ ਦਿਲ ਵਾਲੀ ਗੱਲ ਦਿਲਵਰ ਨੂੰ ਕੰਨ ਵਿੱਚ ਕਹਿ ਕੇ ਆਇਆ ਮੈਂ ਕਿਹਾ ਸੁਣ ਲਾ ਹੁਣ ਗੁਰੂ ਜਦੋਂ ਬੋਲਦਾ ਯਾਰ ਜਦੋਂ ਬੋਲਦਾ ਮੇਰੀ ਰੂਹ 'ਚੋਂ ਬੋਲਦਾ ਮੈਂ ਕਿਹਾ ਮੈਂ ਨਹੀਂ ਬੋਲਦਾ ਕਹਿੰਦਾ ਫਿਰ ਕੌਣ ਬੋਲਦਾ ਮੈਂ ਕਿਹਾ ਮੈਂ ਨਹੀਂ ਬੋਲਦਾ ਮੇਰੇ 'ਚੋਂ ਮੇਰਾ ਯਾਰ ਬੋਲਦਾ ਕਹਿੰਦਾ ਹੁਣ ਸਮਝ ਆ ਗਈ ਗੱਲ ਮੈਂ ਕਿਹਾ ਬਸ ਜੇ ਸਮਝ ਗਿਆ ਤਾਂ ਚੰਗੀ ਗੱਲ ਹੈ ਸੋ ਮੇਰੇ ਮਿਸਿਜ ਮੈਡਮ ਗੁਰਪ੍ਰੀਤ ਨੂੰ ਆਉਂਗੇ ਜਿਹੜਾ ਆਓ ਮੈਮ ਤੁਸੀਂ ਵੀ ਸਟੇਜ ਤੇ ਅੱਜ ਮਿਸਿਸ ਪੰਜਾਬ ਦੇ ਸ਼ੋਅ ਤੇ ਤੁਸੀਂ ਵੀ ਮੈਡਮ ਐਕਚੁਅਲ ਚ ਮੈਂ ਤੁਹਾਨੂੰ ਤਾਂ ਬੁਲਾ ਰਿਹਾ ਇੱਕ ਰੈਪ ਵਾਕ ਵੀ ਕਰਨੀ ਹੈ ਤੁਸੀਂ ਆਜੋ ਸਾਡੀ ਪਟਿਆਲੇ ਜਿਹੜੀ ਇੰਡੀਅਨ ਆਈਡਲ ਅਕੈਡਮੀ ਹੈ ਜੀ ਸੋ ਅਸੀਂ ਛੋਟੇ ਜਿਹੇ ਉਪਰਾਲਾ ਕੀਤਾ ਪਟਿਆਲੇ ਲਈ ਕਿ ਪਟਿਆਲੇ ਦੇ ਵਿੱਚ ਤੁਸੀਂ ਬਹੁਤ ਘੱਟ ਦੇਖੋਗੇ ਕਿ ਸਿੰਗਿੰਗ ਜਿਹੜਾ ਲੈਵਲ ਹੈ ਬਹੁਤ ਜ਼ਿਆਦਾ ਡਾਊਨ ਆ ਸਿੰਗਿੰਗ ਦੇ ਵਿੱਚ ਕੋਈ ਬੱਚਾ ਇੱਕ ਮੁੰਡਾ ਆਇਆ ਰੋਹਨਪ੍ਰੀਤ ਮੈਨੂੰ ਬੜੀ ਖੁਸ਼ੀ ਹੋਈ ਉਹਦੇ ਉਹ ਵਿਨਰ ਹੋਇਆ ਰੋਹਨਪ੍ਰੀਤ ਔਰ ਮੈਡਮ ਉਹਨਾਂ ਨੇ ਮੇਰੇ ਨਾਲ ਰਲ ਕੇ ਅਸੀਂ ਅਕੈਡਮੀ ਬਣਾਈ ਹੈ ਜੀ ਇੰਡੀਅਨ ਆਈਡਲ ਅਕੈਡਮੀ ਪਟਿਆਲੇ ਮਜੀਠੀਨ ਕਲੇਬ ਦੇ ਵਿੱਚ ਸੋ ਇਹ ਚਲਾ ਰਹੇ ਨੇ ਉਸ ਅਕੈਡਮੀ ਨੂੰ ਔਰ ਗੁਰਦਾਸ ਰਿਕਾਰਡਸ ਕੰਪਨੀ ਉਹ ਮੇਰੀ ਗੁੜੀਆ ਦੇ ਨਾਮ 'ਤੇ ਹੈ ਉਹਦੇ 'ਚ ਅਸੀਂ ਕਲਾਕਾਰਾਂ ਨੂੰ ਰਿਲੀਜ਼ ਵੀ ਕਰ ਰਹੇ ਹਾਂ ਅਸੀਂ ਹੁਣ 4-5 ਕਲਾਕਾਰਾਂ ਨੂੰ ਕਰ ਚੁੱਕੇ ਹਾਂ ਹੋਰ 10-15 ਹੈਗੇ ਨੇ ਜਿਹੜੇ ਰਿਕਾਰਡ ਹੋ ਚੁੱਕੇ ਨੇ ਉਹਨਾਂ ਨੂੰ ਵੀ ਰਿਲੀਜ਼ ਕਰ ਰਹੇ ਹਾਂ ਸੋ ਇਹ ਮੈਡਮ ਦੀ ਕੰਪਨੀ ਹੈ ਜੀ ਅਤੇ ਜਿਹੜੀ ਇੰਡੀਅਨ ਆਈਡਲ ਅਕੈਡਮੀ ਆ ਉਹਦੇ ਇਹ GM ਨੇ ਸੋ ਤੁਸੀਂ ਕੁਛ ਕਹਿਣਾ ਚਾਹੋਗੇ ਨਰਵਸ ਹੋ ਜਾਂਦਾ ਕੋਈ ਗੱਲ ਨਹੀਂ ਸੋ ਬਹੁਤ ਬਹੁਤ ਪਿਆਰ ਸਤਿਕਾਰ ਜੀ ਥੈਂਕ ਯੂ ਬੋਈ ਭਾਜੀ ਮੈਂ ਵੀ ਕੁਛ ਕਹਿਣਾ ਚਾਹੂੰਗਾ ਮੈਂ ਮੇਰੀ ਲਾਈਫ ਦੀ ਨਾ ਮਤਲਬ ਇੱਕ ਤਮੰਨਾ ਸੀਗੀ ਕਿ ਮੈਂ ਗੁਰਦਾਸ ਮਾਨ ਸਰ ਨੂੰ ਮੈਂ ਲਾਈਵ ਸੁਣਾ ਅਤੇ ਸੀਰੀਅਸਲੀ ਮੈਂ ਦੱਸ ਰਿਹਾ ਵਾਂ ਦਿਲੋਂ ਦੱਸ ਰਿਹਾ ਵਾਂ ਕਿ ਮੈਨੂੰ ਮੈਂ ਇੱਕਦਮ ਖੋ ਗਿਆ ਸੀਗਾ ਅਤੇ ਮੈਨੂੰ ਲੱਗ ਰਿਹਾ ਸੀ ਕਿ ਕਿਤੇ ਨਾ ਕਿਤੇ ਮੈਂ ਗੁਰਦਾਸ ਮਾਨ ਸਾਹਿਬ ਨੂੰ ਹੀ ਸੁਣ ਰਿਹਾ ਵਾਂ ਅਤੇ ਮੈਨੂੰ ਅੰਦਰੋਂ ਮਤਲਬ ਜਿਵੇਂ ਹੁੰਦਾ ਨਹੀਂ ਰੂਹ ਖੁਸ਼ ਹੋ ਜਾਂਦੀ ਹੈ ਕਿ ਹਾਂ ਯਾਰ ਮਤਲਬ ਜ਼ਿੰਦਗੀ 'ਚ ਜੋ ਤਮੰਨਾ ਸੀ ਉਹ ਪੂਰੀ ਹੋ ਗਈ ਕਿਤੇ ਨਾ ਕਿਤੇ ਉਹ ਮੈਨੂੰ ਅੱਜ ਫੀਲ ਕਰਨ ਨੂੰ ਮਿਲਿਆ ਅਤੇ ਇੱਕ ਵਾਰ ਵਧੀਆ ਜਿਹੀ ਅਪਲੌਜ਼ ਹੋਣੀ ਚਾਹੀਦੀ ਹੈ ਸਰ ਵਾਸਤੇ ਅਮਰਿੰਦਰ ਸਰ ਵਾਸਤੇ ਸੋ